ਵਿੱਚ ਬੜਾ ਉਹਨੂੰ ਜਿਹੜਾ ਫਿਰ ਉਹੀ ਡਰਾ ਦੇਣਾ ਉਹ ਕਦੇ ਤਾਂ ਖੱਬਲ ਵਾਲਾ ਹੁੰਦਾ ਰੇਤਾ ਵਾਲਾ ਹੁੰਦਾ ਖਬਰੇ ਕਰੂ ਤਾਂ ਚੱਕ ਲੈਂਗੇ ਖੱਬਲ ਤਾਂ ਨਹੀਂ ਕੱਲ ਨੂੰ 5-6 ਟਰੈਕਟਰ ਛੱਡ ਦੇਣਗੇ ਤੇ ਲਿਆ ਕੇ ਆ ਥੱਲੇ ਤਾਂ ਉਹ ਆ ਗਿਆ ਹਨਾ ਓਏ ਆ ਪਾਂਡੋ ਜੀ ਆ ਗਈ ਹਨਾ ਆ ਬਈ ਇਹਦੇ ਝਿਰੀ ਦੇ ਕੇ ਨਾ ਰੇਤਾ ਮੋੜੀ ਜਾਂਦੇ ਹੈਗੇ ਆ ਰੇਤਾ ਹੈਗਾ ਆ ਪਹਿਲਾਂ ਰੇਤਾ ਢੇਰ ਲਾ ਲਿਆ ਸੀ ਇੱਥੇ ਉਹ ਹੁਣ ਹੋਰ ਸਾਫ਼ ਕਰੀ ਜਾਂਦੇ ਉੱਥੇ ਵੀ ਉਹ ਲਾਵਾਂਗੇ ਕੱਲ ਨੂੰ ਥੋੜਾ ਆਹ ਥੋੜਾ ਲਾਤਾ ਇੱਕ ਉਹ ਲਾਤਾ ਥੋੜਾ ਦੋ ਥੋੜੇ ਤਾਂ ਲਾ ਦਿਆ ਤੇ ਆ ਇੰਨਾ ਵਿੱਚੋਂ ਡੂੰਘਾ ਕਰਿਆ ਇਹਦੇ ਹੁਣ ਰੇਤਾ ਸਿੱਟੀ ਜਾਂਦੇ ਆ ਸਾਰਾ ਰੇਤਾ ਮੋੜ ਦਾਂਗੇ ਉੱਥੇ ਇੱਕ ਝਿਰੀ ਹੋਰ ਪੱਟ ਦੇਂਗੇ ਉਹ ਉਧਰ ਜਿੱਥੇ ਟਰੈਕਟਰ ਉਹ ਕਰਦਾ ਇਹਨੂੰ ਕਹਿੰਦੇ ਆ ਬਾਣ ਦਾ ਆਪਰੇਸ਼ਨ ਕਰਨਾ